गेट खोल के पूरा परिवार अंदर आ गया, पूरा परिवार साढ़े गल पैन लग गया। उन्होंने मेरे चपेड़ा चपूड़ा मारिया, चपेड़ा मारने तो बाद मेरे ढिड च लत्तां मारिया उन्होंने पापा ने। फाजिल्का में एक महिला ने अपने पड़ोसियों पर उसके साथ मारपीट करने के आरोप लगाए हैं। पीड़ित महिला और उसके पति ने कहा कि वे पिछले कुछ समय से एक किराए के कमरे में रह रहे हैं। बीते दिन उसके पड़ोस में रहने वाले एक व्यक्ति और उसके पारिवारिक सदस्यों ने मामूली तकरार के बाद उसके साथ झगड़ा कर मारपीट की। उन्होंने पुलिस प्रशासन से आरोपियों के खिलाफ बनती कानूनी कार्रवाई कर उन्हें न्याय दिलाने की गुहार लगाई है। बिट्टू पुलसिया जन उन्हों का बेटा सोनू पुलसिया आपस से घर लड़ रहे थे। जो घर लड़ते लड़ते गली से बाहर आ गए तो उन्होंने साढ़े गेट में इट्टा मारिया तो असी भज के अंदर दी हो गए। जो असी गेट नहीं खोलिया तो वह साढ़े घर कंध तो टप के आ गया। जो असी आपस अंदर वड़े छड़ाउण की कोशिश की कि उन्हें गेट खोल के पूरा परिवार अंदर आ गया, पूरा परिवार साढ़े गल पैन लग गया। उन्होंने मेरे चपेड़ा चपूड़ा मारिया, चपेड़ा मारने तो बाद मेरे ढिड च लत्तां मारिया उन्होंने पापा ने, क्योंकि जो कि बिट्टू पुलसिया है पुलिस का काम करते, पुलिस महकमे का होन का फायदा उठा रहे हैं। जो कि जो साढ़े नाल लड़ रहे थे असं जो भज के बाहर आए असी पी सी आर वाले फोन लगाया। जो उन्होंने फो साढ़े फोन पर जो घर आए उन्होंने वारदात जो देखी उन्होंने दोनों घर धीरों समझाने की कोशिश की, जो नहीं वो समझिया तो उन्होंने दोनों को कहा भी तुम उसे सिटी आ जाओ, असं दोनों कोई नहीं तुम नहीं समझते तो सिटी आ जाओ। तो जो कि मेरे घर लाता बाइक पर जा रहा सिटी तो सोनू एक घरों भज गया, घरों फरार हो गया। तो कि उन्होंने वीडियो बनाई, घर की भी बनाई, जो कि उन्होंने इट्टा चलाइया। उस तो बाद जो उन्होंने मैं जो जा रहे थे मैं अपने घर वाले फोन किया कि तुम घर आ जाओ, वह तो भज चुका है। जो मेरे घर मैं उन्होंने अपने घर वाले बुला गई तो उन्होंने रास्ते दे विच ना उपरों की जो भज के गया उपरों की आया तो उन्होंने ना मेरे किरच मारन लग्या ता कि मैं इदा हथ किया तो किरच मेरे हाथ से वज गई तो नाले मेरे हाथ से सट वजी क्यों जो कि मेरा हाथ जो सीधा नहीं हो रहा उंगली। मैं एक्सरे कराने ने तो इन्होंने पूरे परिवार ने मेरे नाल बहुत माड़ा किया। नहीं जी पहला कोई झगड़ा नहीं इन्हों हैगा, बस थोड़ी जी इन्हों रिश्तेदारी बहनी सी तो साढ़े तो लगते कि असी रेंट पर रह रहे हैं, जो कि सानू कहते हैं भी खाली कर दो मकान असी तो इतने रहन नहीं देना। इन्हों दे दारू पीती हुई सी सोनू दे ते जिहड़ा इन्हों दे पिता जी ने उन्होंने जो अंदर वड़े ने मेरे ढिड च भी लत्तां मारिया ने ते मेरे नाल बहुत माड़ा किया इन्होंने। कोई वजह नहीं क्योंकि ये साढ़े रिश्तेदार लगते सीगे, जो इन्हों दे घरे कोई आंदा जांदा है मैनु कहिंदे तुसीं किसी नूं आ गल कहिए, जो कि मैं किसी कोई गल नहीं की। इन्हों के मम्मा ने मैं आके पूछा, उदों तो यह बोलिया नहीं कुछ। इन्हों मम्मा ने मैं कहता भी मैं कोई गल नहीं की, इन्हों मम्मा ने मेरी दीदी ने आके कहा भी आप रिश्तेदार हाँ तुम इदा दल करया करो, चल आप की लैना आप भी तुम रल मिल के रहो। उदों गल ठंडी हो गई, जो कि सोनू उदों तो बोलिया नहीं शाम को कि मेरे घर वाले के नाम सगों 9 बजे तक तकरीबन बहुत वधिया रहा है, इकट्ठे बैठे रहे ने भी जी इकट्ठे बैठे ने। उस तो बाद इन्होंने पी के तो करे बहुत ज़्यादा कलेश किया मेरे घर आके कि जी साढ़े घर जो कि प्यो पुत्र आपस लड़ रहे थे, ये अपने मम्मा नाल भी लड़ रहा से। इन्होंने मम्मा कहें आप कि जो गल निबड़ गई आप घर कुछ भी है जहाँ नहीं करना कि तुम टेक जो जो इन ज़्यादा किया। फिर इन्होंने मम्मा भी सानू गाल कढ़न लग गए भी तुहाडी वजह नाल लड़ाई हुई है सारा कुछ। इन्होंने फिर जो साढ़े अंदर वड़े इन्होंने पापा ने मेरे ढिड च लत्तां मारिया ने, जो कि सोनू है उन्हें मेरे चपेड़ा मारिया ने, नाले मेरे किरच मारी है जी जो कि तुम देख रहे हो जी। जो सोनू घर जनाब ये ना भी मोबाइल खोना रात को डकैती करनी, क्योंकि इन्हों का पहला भी एक केस चल रहा है जो कि भट्टी साहब ने इन्हों का केस सोल्व किया, 1.5 महीना ही अंदर रहा है। इन्हों का काम है जी जो मुंडे का, क्योंकि ये काम कार करता नहीं, मोबाइल चोरी कर ले डकैती कर ली,
ਇਹਨਾਂ ਦਾ ਆਹੀ ਕੰਮ ਹੈ ਕਿ ਜੋ ਸੋਨੂੰ ਰਾਤ ਨੂੰ ਲੇਟ ਆਉਂਦਾ ਇਹਨਾਂ ਦੇ ਪੀਤੀ ਹੁੰਦੀ ਹੈ, ਕੋਈ ਬਸ ਗਲੀ 'ਚ ਖੜਾ ਤਾਂ ਗਾਲੀ ਕੱਢਣ ਲੱਗ ਜਾਂਦਾ, ਜਾਂ ਕੋਈ ਉੱਦਾਂ ਹੈ ਇਹਦੇ ਘਰ ਕੋਈ ਕਲੇਸ਼ ਹੋਏ ਸ਼ੱਕ ਕਰਦਾ ਵੀ ਇਹਨਾਂ ਨੇ ਕੋਈ ਗੱਲ ਕੀਤੀ ਸਾਡੇ ਘਰ ਦੀ, ਇਸ ਤਰ੍ਹਾਂ ਇਹ ਲੜਾਈ ਕਰਨਾ ਸ਼ੁਰੂ ਕਰ ਦਿੰਦਾ ਜੀ। ਉਹਨਾਂ ਨੇ ਇਹਨਾਂ ਦੇ ਘਰ ਵਾਲਿਆਂ ਨੇ ਇਹ ਇਲਜ਼ਾਮ ਲਾਇਆ ਹੈ ਕਿ ਇਹਨਾਂ ਨੇ ਕੋਈ ਨਾ ਕੋਈ ਇਹਨੂੰ ਕੋਈ ਗੱਲ ਕਹੀ ਹੈ ਅਤੇ ਉਹਨਾਂ ਦਾ ਮੁੰਡਾ ਉਹਨਾਂ ਦੀ ਗੱਲ ਪੈ ਰਿਹਾ, ਅਤੇ ਉਸ ਤੋਂ ਬਾਅਦ ਪੂਰਾ ਪਰਿਵਾਰ ਸਾਡੇ ਘਰ ਲੜਨ ਆ ਗਿਆ। ਉਹਨਾਂ ਦਾ ਪੂਰਾ ਨੇਮ ਨਹੀਂ ਪਤਾ ਕਿਉਂਕਿ ਅਸੀਂ ਕਰਦੇ ਤਾਂ ਉਹਨਾਂ ਨੂੰ ਬਿੱਟੂ ਸਿੰਘ ਪੰਜਾਬ ਪੁਲਿਸ 'ਚ ਜੋ ਕਿ ਲੱਗੇ ਹੋਏ ਨੇ। ਹਾਂਜੀ, ਉਹ ਕਹਿੰਦੇ ਨੇ ਕਿ ਇਹਨਾਂ ਦੇ ਗਲਤ ਘਰ ਗਲਤ ਕੰਮ ਚੱਲਦਾ, ਜੋ ਕਿ ਸਾਡੇ ਘਰ ਕੁਛ ਇੱਦਾਂ ਦਾ ਕੋਈ ਕੰਮ ਨਹੀਂ। ਮੈਂ ਘਰਾਂ ਦਾ ਕੰਮ ਕਰਦੀ ਹਾਂ, ਮੇਰੇ ਘਰ ਵਾਲਾ ਟੈਂਪੂ ਨਾਲ ਜਾਂਦਾ ਸਬਜ਼ੀ ਦਾ ਕੰਮ ਕਰਦਾ, ਜੋ ਕਿ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਮੁਹੱਲੇ ਵਾਲਿਆਂ ਨੂੰ ਪੁੱਛ ਸਕਦੇ ਹੋ ਵੀ ਮੁੰਡਾ ਕੀ ਕੰਮ ਕਰਦਾ ਹੈ। ਮੇਰੀ ਇਹੀ ਮੰਗ ਹੈ ਕਿ ਮੈਨੂੰ ਇਨਸਾਫ ਮਿਲ ਜਾਵੇ, ਇਹੀ ਹੈ ਕਿ ਜੋ ਕਿ ਬਿੱਟੂ ਪੁਲਸੀਆ ਇਹ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਆਪਣਾ ਪੁਲਿਸ ਹੋਣ ਦਾ ਬਹੁਤ ਜ਼ਿਆਦਾ ਫਾਇਦਾ ਉਠਾ ਰਿਹਾ ਹੈ। ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਕਿਉਂਕਿ ਉਹ ਮੁਹੱਲੇ ਦੇ ਵਿੱਚ ਵੀ ਬਹੁਤ ਜ਼ਿਆਦਾ ਗਲਤ ਬੋਲਦਾ ਹੈ ਮੁਲਾਜ਼ਮ ਹੈ, ਤਾਂ ਉਹਨਾਂ ਦਾ ਇਹ ਨਹੀਂ ਮਤਲਬ ਕਿ ਉਹ ਕਿਸੇ ਨੂੰ ਗਲਤ ਬੋਲੇ, ਧੀ ਭੈਣ ਨੂੰ ਕੋਈ ਗਲਤ ਨਾ ਬੋਲੇ। ਇਹ ਮੁਲਾਜ਼ਮ ਹੋਣ ਦਾ ਬਹੁਤ ਜ਼ਿਆਦਾ ਫਾਇਦਾ ਉਠਾ ਰਿਹਾ ਹੈ, ਇਹਨਾਂ 'ਤੇ ਪੂਰੀ ਕਾਰਵਾਈ ਕੀਤੀ ਜਾਵੇ ਅਤੇ ਮੇਰੀ ਸੁਣਾਈ ਹੋਵੇ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਵਿੱਚ ਕਈ ਜਣਿਆਂ ਨਾਲ ਇੱਦਾਂ ਬੋਲ ਰਹਿੰਦੇ ਨੇ, ਕਹਿੰਦੇ ਨੇ ਮੈਂ ਕੋਈ ਇੱਥੇ ਕਿਰਾਏਦਾਰ ਨਹੀਂ ਰਹਿਣ ਦੇਣਾ, ਕਿਰਾਏਦਾਰ ਗੰਦ ਪਾਉਂਦੇ ਨੇ ਜੀ। ਜਨਾਬ, ਕਿਰਾਏਦਾਰ ਲੋਕਡਾਊਨ ਦੇ ਵਿੱਚ ਕਿੱਧਰ ਜਾਣ, ਕਿਉਂਕਿ ਕਿਰਾਏਦਾਰ ਇੱਕ ਮਾੜਾ ਹੁੰਦਾ ਜਨਾਬ, ਸਾਰੇ ਮਾੜੇ ਨਹੀਂ ਹੁੰਦੇ। ਤੁਸੀਂ ਰੈਂਟ 'ਤੇ ਹੀ ਰਹਿ ਰਿਹਾ, ਰਿਹਾਇਸ਼ ਨਹੀਂ ਵੀ ਉੱਦਾਂ, ਰੈਂਟ 'ਤੇ ਕਦੇ ਕਿੱਥੇ ਕਦੇ ਕਿੱਥੇ, ਸਾਡਾ ਕੋਈ ਆਪਣਾ ਮਕਾਨ ਨਹੀਂ ਹੈਗਾ। ਜੋ ਕਿ ਮੈਂ ਮੇਰੀ ਪਤਨੀ ਦੇਰ ਰਾਤ ਤਕਰੀਬਨ 11:30 ਦਾ ਟਾਈਮ ਸੀ, ਅਸੀਂ ਘਰ ਵਿੱਚ ਸੋ ਰਹੇ ਸੀ। ਆਪਸਰੀ ਕੋਈ ਪਹਿਲਾਂ ਇਹਨਾਂ ਦਾ ਮਾਮਲਾ ਸੀ ਕੁੜੀਆਂ ਦਾ, ਬੋਲ ਬੁਲਾਵਾ ਹੋਇਆ ਜੀ। ਉਹ ਚਲੋ ਇਹਦੇ ਘਰ ਮੇਰੀ ਘਰ ਦੀ ਵੱਡੀ ਭੈਣ ਆਈ, ਉਹਨਾਂ ਨੇ ਬਹਿ ਕੇ ਗੱਲ ਨਿਬੇੜ ਦਿੱਤੀ। ਨਿਬੇੜਨ ਤੋਂ ਬਾਅਦ ਇਹਨਾਂ ਨੇ ਆਪਣੇ ਮਨ ਵਿੱਚ ਰੰਜਿਸ਼ ਰੱਖੀ, ਫਿਰ ਵੀ ਅਸੀਂ ਦੇਰ ਰਾਤ ਘਰ ਵਿੱਚ ਸੋ ਰਹੇ ਸੀ। ਇਹ ਆਪਸਰੀ ਵਿੱਚ ਪਿਓ ਪੁੱਤਰ ਲੜ ਰਹੇ ਸੀ ਬਾਹਰ ਗਲੀ 'ਚ, ਆਏ ਲੜਦੇ ਲੜਦੇ ਇਹਨਾਂ ਨੇ ਸਾਡੇ ਗੇਟ 'ਤੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਇਹਨੇ ਗੇਟ ਦੇ ਉੱਪਰੋਂ ਵੀ ਇੱਟਾਂ ਮਾਰੀਆਂ, ਫਿਰ ਗੇਟ ਦੇ ਉੱਪਰ ਚੜ੍ਹ ਕੇ ਅੰਦਰ ਵੜਿਆ। ਮੈਂ ਇਹਨੂੰ ਕਿਹਾ ਤੁਹਾਨੂੰ ਵੀ ਹੁਣੇ ਤੂੰ ਮੇਰੇ ਨਾਲ ਇਕੱਠਾ ਬੈਠਾ ਸੀ, ਹੁਣ ਮੇਰੇ ਗਲੇ ਪੈਣ ਆ ਗਿਆ ਘਰ। ਤਕਰੀਬਨ ਇਹਨੇ ਗੇਟ ਖੋਲ੍ਹ ਕੇ ਅੰਦਰੋਂ ਬਾਹਰੋਂ ਆਪਦੇ ਮਾਤਾ ਨੂੰ, ਆਪਦੇ ਪਿਤਾ ਨੂੰ ਨਾਲ, ਹੋਰ ਤਕਰੀਬਨ ਬੰਦੇ ਆ ਇਹਨਾਂ ਦੇ ਨਾਲ ਬੁੜੀਆਂ, ਸਾਡੇ ਅੰਦਰ ਵੜਿਆ। ਮੇਰੀ ਘਰ ਦੀ ਦੇ ਹੱਥੋਂ ਵੱਖੀ ਹੋਏ, ਉਹਦੇ ਕੱਪੜੇ ਫਾੜੇ, ਉਹਦੇ ਨਾਲ ਕੁੱਟ ਮਾਰ ਦਿੱਤੀ ਅਤੇ ਕੋਈ ਉਹਦੇ ਬਾਂਹ 'ਤੇ ਖਿਰਚ ਖੁਰਚ ਮਾਰੀ ਜੀ। ਕਿਉਂਕਿ ਇਹ ਆਪਦੇ ਪਿਓ ਦਾ ਸਰਕਾਰੀ ਹੋਣ ਦਾ ਮੁਆਵਜ਼ਾ ਫਾਇਦਾ ਉਠਾ ਰਿਹਾ, ਜੋ ਕਿ ਬਿੱਟੂ ਪੁਲਿਸ ਮਹਿਕਮੇ ਦੇ ਵਿੱਚ ਨੌਕਰੀ ਕਰ ਰਹੇ ਨੇ। ਇਹਨਾਂ ਦੇ ਘਰ ਸਾਡਾ ਕੋਈ ਜੀ ਆਉਣ ਜਾਣ ਨਹੀਂ ਹੈਗਾ ਸੀ। ਜਦੋਂ ਦੇ ਅਸੀਂ ਗਲੀ ਦੇ ਵਿੱਚ ਕਿਰਾਏ 'ਤੇ ਮਕਾਨ ਲਿਆ ਜੀ, ਪਹਿਲਾਂ ਥੋੜ੍ਹਾ ਬਹੁਤਾ ਕੋਈ ਇਹਨਾਂ ਦੇ ਲੜਕੇ ਨਾਲ ਹੈਗਾ ਸੀ, ਮੇਰਾ ਮੰਡੀ ਮੈਂ ਕੰਮ ਕਰਦਾ ਸੀ, ਬੋਲ ਬੁਲਾਵਾ ਹੈਗਾ ਸੀ, ਚਲੋ ਯਾਰ ਦੋਸਤ ਹੈ ਜੀ। ਫਿਰ ਗਲੀ 'ਚ ਅਸੀਂ ਮਕਾਨ ਲਿਆ, ਚਲੋ ਥੋੜ੍ਹਾ ਬਹੁਤਾ ਇਹਨਾਂ ਨਾਲ ਵੀ ਬੋਲ ਬੁਲਾਵਾ ਹੋ ਗਿਆ। ਬੋਲ ਬੁਲਾਵੇ ਦੇ ਵਿੱਚ ਇਹਨਾਂ ਨੇ ਬੁੜੀਆਂ ਨੇ ਕੋਈ ਆਪਸਰੀ ਚੁਗਲਬਾਜ਼ੀ ਕੀਤੀ, ਉੱਥੋਂ ਇਹਨਾਂ ਦਾ ਕੋਈ ਕਲੇਸ਼ ਹੋਇਆ, ਫਿਰ ਬਹਿ ਕੇ ਗੱਲ ਨਿਬੜ ਗਈ ਸੀ। ਨਿਬੜਨ ਕਰਕੇ ਇਹਨਾਂ ਨੇ ਫਿਰ ਵੀ ਰੰਜਿਸ਼ ਰੱਖੀ, ਬਸ ਆਹ ਵਾਰਦਾਤ ਜੀ ਮੌਕੇ 'ਤੇ ਇਹਨਾਂ ਨੇ ਘਰ ਪਹੁੰਚ ਕੇ ਸਾਡੇ ਘਰ ਇਹਨਾਂ ਨੇ ਖੋਰੇ ਚਲਾਏ, ਇੱਟਾਂ ਮਾਰੀਆਂ ਗੇਟ ਦੇ ਉੱਪਰੋਂ, ਫਿਰ ਵੀ ਚੜ੍ਹ ਕੇ ਅੰਦਰ ਆਇਆ। ਇਹਦੇ ਹੱਥ 'ਚ ਹਥਿਆਰ ਹੈਗਾ ਸੀ, ਜੋ ਕਿ ਮੇਰੀ ਘਰ ਦੀ ਦੇ ਵੱਖੀ ਪਿਆ, ਮੇਰੀ ਘਰ ਦੀ ਦੇ ਮਾਰਿਆ ਇਹਨੇ। ਫਿਰ ਇਹਨੇ ਗੇਟ ਖੋਲ੍ਹ ਕੇ ਅੰਦਰ, ਸਾਰੇ ਪਰਿਵਾਰ ਵੀ ਅੰਦਰ ਆਇਆ, ਨਾਲ ਅਣ ਪਛਾਤੇ ਬੰਦੇ ਹੋਰ ਵੀ ਗਏ ਸੀ 5-7 ਜਣੇ, ਉਹਨਾਂ ਦੇ ਹੱਥ 'ਚ ਵੀ ਇੱਟਾਂ ਖੋਲ੍ਹੇ ਜੋ ਕਿ ਹੈਗੇ ਸੀ ਹਥਿਆਰ ਉਦੋਂ। ਮੁਲਾਜ਼ਮ ਜੀ ਇੱਧਰ ਲੱਗਿਆ ਸਿਟੀ ਥਾਣਾ ਸਿਟੀ 'ਚ ਜੀ, ਸੇਵਾ ਕੇਂਦਰ ਦੇ ਵਿੱਚ ਜੀ, ਮੇਰੇ ਖਿਆਲ ਮੁਲਾਜ਼ਮ। ਹਾਂਜੀ, ਸਾਨੂੰ ਉਹਨੇ ਕਈ ਵਾਰੀ ਟੋਂਚ ਮਾਰੀ ਜੀ, ਕਹਿੰਦਾ ਮੈਂ ਤੁਸੀਂ ਸਿਗਟਾਂ ਪੀਂਦੇ ਹੋ ਮੋੜ 'ਤੇ ਬਹਿ ਗਏ, ਤੁਸੀਂ ਚਿੱਟਾ ਪੀਂਦੇ ਹੋ, ਮੈਂ ਤੁਹਾਡੇ 'ਤੇ ਪਰਚਾ ਪਵਾ ਦਾਂਗਾ, ਮੈਂ ਜੇ ਕਰਾ ਦਾਂਗਾ। ਬਸ ਸਰਕਾਰੀ ਮੁਲਾਜ਼ਮ ਹੁੰਦਾ ਜੀ, ਐਵੇਂ ਟੋਂਚਾ ਮਾਰਦਾ ਸਾਨੂੰ, ਅਸੀਂ ਆਪਦੀ ਗਲੀ ਦੇ ਮੋੜ 'ਤੇ ਕਿਉਂ ਬਹਿ ਨਹੀਂ ਸਕਦੇ, ਸਾਡਾ ਘਰ ਹੈ ਜੀ, ਉੱਥੇ ਤਾਂ ਬਹਿ ਸਕਦੇ ਹਾਂ। ਚਲੋ ਹੋਰ ਕਿੱਧਰ ਹੋਵੇ ਬੰਦਾ ਕਹਿ ਸਕਦਾ, ਚਲੋ ਅਸੀਂ ਆਪ ਇਹ ਜੇ ਨਹੀਂ। ਇਹ ਸਰਕਾਰੀ ਮੁਲਾਜ਼ਮ ਹੋਣ ਦਾ ਫਾਇਦਾ ਉਠਾਉਂਦਾ, ਹਰੇਕ ਕਿਸੇ ਟੋਂਚ ਮਾਰਦਾ, ਮੈਂ ਸਭ ਨੂੰ ਚੁਕਵਾ ਦਿਆਂਗਾ, ਜੋ ਕਿ ਨਸ਼ਾ ਕਰਦੇ ਨੇ ਮੈਂ ਜੇ ਕਰਾ ਦਿਆਂ ਉਹ, ਕਿਉਂਕਿ ਖੁਦ ਇਹਨਾਂ ਦਾ ਲੜਕਾ ਵੀ ਗਾਂਜਾ ਪੀਂਦਾ ਜੀ, ਪਹਿਲਾਂ ਵੀ ਉਹ ਕੋਈ ਕੇਸ ਦੇ ਵਿੱਚ ਫਸਿਆ ਜੀ ਮਾਮਲੇ 'ਚ, ਉਹਨਾਂ ਦਾ ਅੱਜ ਵੀ ਪਰਚਾ ਚੱਲ ਰਿਹਾ। ਸਾਰੇ ਪਰਿਵਾਰ ਨੇ ਦਿੱਤੀ ਹੈ ਜੀ, ਅੰਦਰ ਵੜੇ ਸੀ, ਪਹਿਲਾਂ ਇਹਨਾਂ ਦਾ ਲੜਕਾ ਵੜਿਆ, ਪਹਿਲਾਂ ਉਹਨੇ ਕੀਤੀ, ਫਿਰ ਉਹਨੇ ਗੇਟ ਖੋਲ੍ਹਿਆ, ਜਦੋਂ ਫਿਰ ਸਾਰੇ ਅੰਦਰ ਆ ਗਏ, ਕਹਿੰਦੇ ਮਾਤਾ ਪਿਤਾ ਸਭ ਬਾਹਰ ਹੀ ਖੜ੍ਹੇ ਸੀ ਗੇਟ 'ਤੇ।